हे गाइस व्हाट्स अप, ते आज आप अपना चल लिया ब्लॉग। मेरा नाम हैगा कैरिस, तेरा नाम? मस्तान। पीछे बैठे दादी करो हेलो, ते नमस्ते, सत श्री अकाल बोलियो, सत श्री अकाल सारेयानु सत श्री अकाल अपने सारे सब्सक्राइबर। चलो कह दो मैं ठीक होगी चलो हुण अज असीं तुहानू ब्लॉग दे विच दसन लगी हां ब्लॉग दे विच दसन लगे हां मेरे गिफ्ट्स, पुराने बर्थडे दे गिफ्ट्स। बस मेरे पुराने बर्थडे दे गिफ्ट्स, जेड़ा पुराना बर्थडे सी ते बड़े मजेदार ने, ओ तुसीं देख लियो हुण किन्ने मजेदार हैगे इधर, तुहानू लगिया कि नहीं। चलो पहला गिफ्ट हैगा लीगल पहले मैं तुहानू दिखाया दी ब्लॉग्स। ਇਹ ਅਸੀਂ ਤੁਹਾਨੂੰ ਇੱਕ ਦਿਨ ਇਹਦੇ ਨਾਲ ਵੀ ਖੇਡ ਕੇ ਦਿਖਾਵਾਂਗੇ, ਇੱਕ ਸਪੈਸ਼ਲ ਵਲੌਗ ਬਣਾਵਾਂਗੇ ਇਹਦੇ ਲਈ, ਇੱਕ ਮੇਰਾ ਮੈਜਿਕ ਵਾਲਾ ਵਲੌਗ ਸ਼ਾਰਟਸ 'ਚ ਪਾਵਾਂਗੇ, ਸ਼ਾਰਟਸ 'ਚ ਪਾਵਾਂਗੇ, ਤੁਸੀਂ ਦੇਖਿਓ ਜ਼ਰੂਰ ਇਹਦਾ ਮੈਜਿਕ। ਅਤੇ ਹੁਣ ਸਪੈਸ਼ਲ ਵਲੌਗ ਆ ਮੇਰੇ ਬਰਥਡੇ ਨੂੰ, ਹਾਂਜੀ ਇਹਦੇ ਬਰਥਡੇ ਦਾ ਵਲੌਗ ਵੀ ਪਾਵਾਂਗੇ 14 ਜੁਲਾਈ ਨੂੰ। ਚਲੋ ਹੁਣ 10 ਜੁਲਾਈ ਆ ਨਾ, ਹਾਂ ਹੁਣ ਆ ਸੀ ਲੀਗੋ ਫਸਟ ਗਿਫਟ, ਅਤੇ ਹੁਣ ਦਿਖਾਉਂਦੇ ਹਾਂ ਤੁਹਾਨੂੰ ਸੈਕਿੰਡ ਗਿਫਟ। बिग टेडी बियर मेरा सेकंड गिफ्ट, थोनू मैं दिखानी हां देखो सब तो वड्डा सी है, जदे गड्डी लैम्बोर्गिनी पीले रंग जदे खड़ा होता है ना, इना बहुत ज्यादा वड्डा लगता है। ते आ मेरा थर्ड गिफ्ट, मेरिया फोटोज बहुत हसी वाली ने, फोटोज ते ना जायो ते ओ मस्तान दा सीगा। मेरा हाथ दिखा दे, चलो मेरा बेस ते, हां जी ते आएगा मेरा फोर्थ गिफ्ट टेंट हाउस। असि एक दिन इनू भी जोड़ के दिखावांगे कि ए किवें जुड़दा है। आ देखो आ मेरी घड़ी आ, मेरी वॉच, मेरी वॉच। चलो हां जी हुण दादी मम्मा जान लगे ने कमरे दे विच दादी मम्मा मुंह करनी देख रहे ਹੁਣ ਪੈ ਜਾਣਗੇ ਆਲੇ ਮੰਜੇ। ਚਲੋ ਕਹਿੰਦੇ ਗੁੱਤਣੀ ਮੈਂ ਦਿਖਾ ਦੀ। ਚਲੋ ਜੀ ਹੁਣ ਕੂਲਰ ਬੰਦ ਕਰ ਦਈਏ ਤੇ ਕੁੰਡਾ ਵੀ ਲਾ ਦਈਏ। ਹਾਂਜੀ ਹੁਣ ਅਸੀਂ ਆ ਗਿਆ ਏ ਸੀ ਵਾਲੇ ਰੂਮ ਵਿੱਚ, ਉਹ ਦੇਖੋ ਏ ਸੀ ਚੱਲ ਰਿਹਾ। ਸਪਰਿਟ ਲਵਾਂਗੇ ਆਪਾਂ, ਨਹੀਂ ਵਿੰਡੋ ਹੀ ਲਵਾਂਗੇ। ਚਲੋ ਅਸੀਂ ਨਾ ਤੁਹਾਨੂੰ ਦਿਖਾਉਂਦੇ ਹਾਂ ਕਿ ਅਸੀਂ ਨਾ ਡੈਕੋਰੇਸ਼ਨ ਕੀਤੀ ਸੀ ਪਰ ਉਹਦੇ ਉੱਤਰ ਗਏ ਫਲਾਵਰ ਵਗੈਰਾ। ਉਹ ਵੀਡੀਓ ਨਾ ਭੂਆ ਜੀ ਕੋਲੇ ਆ, ਮੇਰੇ ਭੂਆ ਕੋਲੇ, ਸਾਡੇ ਭੂਆ ਕੋਲੇ, ਤਾਂ ਕਰਕੇ ਅਸੀਂ ਉਹਨਾਂ ਤੋਂ ਮੰਗਾ ਕੇ ਨਾ ਜੁਆਇਨ ਕਰਕੇ ਵਿੱਚ ਫਿਰ ਤੁਹਾਨੂੰ ਦਿਖਾਵਾਂਗੇ। ਚਲੋ ਅੱਜ ਦਾ ਵਲੌਗ ਇੱਥੇ ਤੱਕ ਹੀ ਰੱਖਦੇ ਹਾਂ ਅੱਜ ਲਈ। ਬਾਏ ਬਾਏ ਸੋਰੀ ਬਾਏ ਸਾਰੀ ਬਾਏ। ਹਾਂਜੀ ਪਾਪਾ ਲੈ ਕੇ ਆਏ ਨੇ ਇੱਕ ਬੀ ਪੀ ਵਾਲੀ ਮਸ਼ੀਨ ਜਿਹੜੀ ਆਈ ਆ ਦਾਦੀ ਮੰਮਾ ਲਈ ਚੈੱਕ ਕਰਨ ਲਈ। ਇਹ ਚੱਲਦੀ ਆ ਚਾਰਜਿੰਗ ਨਾਲ, ਜਦ ਇਹ ਬੰਦ ਹੋ ਜੂਗੀ ਇਹਨੂੰ ਚਾਰਜ ਲਾਉਣਾ ਪਊਗਾ। ਅਤੇ ਹੁਣ ਖੋਲ੍ਹ ਕੇ ਦਿਖਾਵਾਂਗੇ ਤੁਹਾਨੂੰ 2 ਮਿੰਟ ਤੱਕ। ਇਹ ਅੰਦਰ ਤੋਂ ਦੇਖ ਲਓ ਤੁਸੀਂ ਐਵੇਂ ਦੀ ਦਿਖਦੀ ਆ, ਹੁਣ ਅਸੀਂ ਇਹਨੂੰ ਖੋਲ੍ਹਣ ਲੱਗੇ ਹਾਂ। ਤੁਸੀਂ ਇਹਦੀ ਪੈਕਿੰਗ ਦੇਖਿਓ, ਇਧਰਲੇ ਪਾਸੇ ਹੀ ਖੜਾ ਹੈ।
ਪਾਪਾ ਜੀ ਤੁਸੀਂ ਤਾਂ ਕਹਿ ਰਹੇ ਸੀ ਚਾਰਜਿੰਗ ਨਾਲ ਚੱਲਦੀ ਚਾਰਜਿੰਗ ਨਾਲ ਹੀ ਸੈੱਲ ਨੇ ਇਹ ਵਾਰੀ ਕਿੱਡੀ ਸੁਣੀਆ म्यूजिक नहीं लगता स्टार्ट होगी बस खाती है जी ते आज आप ब्लॉग रख दे अपना इत्थे तक ही आज लई बाय बाय।